जो गल तुसी कही है कि नशियां दा दरिया जड़ा छेवां दरिया बग रहा, ये बिना सरकारी सरप्रस्ती को बिना हो नहीं सकता। कि परिवारों जो एड्डा घाटा पाया कि एक इंसान की मौत 5 लाख है, ये उन्होंने वालों जोड़ा उपरला जायज है जाने। देखो जेकर असी ये कही है कि लोगों नशा ना मार दीए, किसी को गोली मारी कहती तू 5 लाख रुपया ले ला, ये मर्डर होया उन्हें। और 5 लाख रुपया मैं लगता कि 5 लाख ना तो 2 साल नहीं लगने उन्होंने उन्होंने परिवारों के। और नौकरी जी गल ज़्यादा उन्होंने लोग जो लैटर देंगे अपॉइंटमेंट लैटर फड़ा दें उन्होंने घर 5-5 लाख के उन्होंने ड्राफ्ट दे दे बना के। कैप्टन साहब ने सिर्फ क्योंकि कैप्टन साहब एक ऐसे CM आ क्योंकि है सब तो बहुत बड़े भी उम्र च भी, पर एक गल कह सू गुरेज नहीं कि जिन्ना झूठ इस वेले के मुख्यमंत्री कैप्टन अमरिंदर सिंह बोलते हैं, मैं लगता होर कोई CM बोलता नहीं होना। तो ये कांड वरत्या उन्होंने दिनों के उन्होंने कुछ पुलिस मुलाजमान कुछ ETO सस्पेंड किया, कि यह जो सस्पेंड करना या उन्होंने मुलतल करना कि राजनीतिक ड्रामा नहीं लगता डॉक्टर साहब? देखो शायद तुम्हें याद हो रतू साहब अमृतसर के रेल हादसा होया, असं इस गलते इन्होंने कैप्टन साहब की गलते यकीन नहीं करते कि उत्थे जो भी नहीं किया एक इनकुआरी कराई, वो इनकुआरी के सबू बरी करता, किसी को कुछ मिले नहीं। तो सामने एक अमृतसर जो लोग रेल हादसे मरे आ उन्होंने कुछ ना कुछ मिले, आलान उत्थे बहुत बड़े बड़े किते से नहीं दिता कुछ नहीं। इस तरह कहना मतलब इतने ये होया इन्होंने सीट बिठाई आ और इन्होंने इतने भी उन्होंने सारियां जो दोषी उन्होंने बेकसूर खिलाफ सस्पेंशन कोई कोई सज़ा नहीं। ये जिहड़े लोग इस इनवॉल्व ने क्योंकि उत्थे दे लोग असी मैं नहीं कह रहा उत्थे दे लोग कह रहे हैं कि इहदे विच उत्थे दा लोकल MLA उहदे विच सिक्की साहब ते सुखविंदर सिंह डैनी उन्हां दे नां लै रहे आ। जदों मैं जिहड़े मरण वाले लोग उन्हां दे रिश्तेदार जिहड़े रोज़ इन्हां गल्लां नूं देखदे आ क्योंकि शराब एक दिन नहीं बिकी उत्थे रोज़ बिकदी आ, उह रोज़ पुलिस नूं भी सुनेहा दिंदे आ, पुलिस नूं भी जा कहिंदे आ। वो जो लोग इनवॉल्व ने बेशक वो MLA हो बेशक वो जो उसे अफसर हो उन्होंने सख्त कार्रवाई करके उन्होंने एक्शन होना है। कांग्रेस के भी काटो प्ले चलिया जो शिवजी हसन ढूलों बाजवा साहब इतों तक कि बंगा हलका तो सबका विधायक 2 बार कांग्रेस से रह चुके हैं तलोचन सिंह उन्होंने भी इन्हों गल कही है कि कैप्टन साहब न इस मुद्दे को लैके अस्तीफा दे देना चाहिए। तुसी बतौर श्रोमणी अकाली दल बादल साहब वालों उन्होंने नुमाइंदगी करते हो तो की लगता कि वाकई उन्होंने जो नैतिकता के तौर पर अस्तीफा दे देना चाहिए? देखो रतू साहब गल है भी 100 तो उपर मौत हुई है क्योंकि डिपार्टमेंट जरा उन्होंने को होम डिपार्टमेंट भी उन्होंने को ही है और एक्साइज डिपार्टमेंट भी उन्होंने को, और जी दोनों डिपार्टमेंट उन्होंने को तो उन्होंने जिम्मेवारी बनती है, फिर उन्होंने रिस्पोंसीबिलिटी यदि लैनी चाहिए है। और जेकर रिस्पोंसीबिलिटी कोई माड़ी मोटी वो रखते अपने आप से तो उन्होंने रिजाइन जरूर करना चाहिए। ये मैं भी लोगों भी असी मैं अपील करना अपने वालों भी अपील करना कि जेडे लीडर बेशक मैं होव कोई भी आ और जेडे लोग ये माड़े काम करते हैं ना तुसी उन्होंने पिंडा च बढ़न ना दियो महल्या च बढ़न ना दियो, उन्होंने बाइकाट करो, वोटा का की उन्होंने पिंड च ना बढ़न दियो, वोट तो की बने कि जिन्ना चिर लोग अपने लीडर नू अपने नेता नू जवाबदेह नहीं बनाएंगे तो इस तरह की खलवाड़ हो ही जानी है। ये कोई लास्ट चांस नहीं, सानू लोगों च भी एक अवेयरनैस लैनी चाहिए है कि वोट पाण तो पहला ये परखो जरूर कि जिन्हों मैं वोट पाण जा रहा कि कल कितें यही कितें वो नशियां दे धंधे तो नहीं पै के साडे नौजवानों साडे परिवार को खत्म तो नहीं करेगा। दरियावां दी धरती कहा जाता है तो इस तो 5 जो 5 दरिया वगते हैं तो पंजाब का एक माण है, तो लेकिन पंजाब के इन 5 दरियावान 6वां दरिया वगैया नशियां का जिसनों लैके जदों 2017 कैप्टन अमरिंदर सिंह ने अपनी सरकार बनाई तो उन्होंने एक गुटका साहब के उत्ते हथ रख के कसम खाधी सी कि मैं 4 हफ्तों के नशा खराब नशा खत्म कर देंगा, पर कितना नशा खत्म होया मिसालां तुसीं हुण देख रहे हो कि थोड़े दिन पहला तरन तारण अमृतसर तो गुरदासपुर बटाला शहर के जहरीली शराब पीण नाल कितनियां मौतां होईयां। तो ये बारे आप गल करते हैं साढ़े नाल ने श्रोमणी अकाली दल बादल पार्टी तो बंगा हलका के विधायक डॉक्टर सुखविंदर कुमार सुखी जी। डॉक्टर साहब सब तो पहला तो पंजाब नेशन TV पर बहुत बहुत धन्यवाद। थैंक यू जी।
ਡਾਕਟਰ ਸਾਹਿਬ, ਜਿਹੜਾ ਇਹ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗਿਆ, ਜਿਵੇਂ ਹੁਣ ਜਿੰਨੀਆਂ 120 ਮੌਤਾਂ ਜਿਹੜੀਆਂ ਲਗਭਗ, ਇਸ ਤੋਂ ਜ਼ਿਆਦਾ ਵੀ ਗਿਣਤੀ ਹੋ ਸਕਦੀ ਹੈ, ਇਹ ਛੇਵੇਂ ਦਰਿਆ ਜਾਣੀ ਕਿ ਲਾਂਚ ਜਾਂ ਦੇਸੀ ਸ਼ਰਾਬ ਜਿਹੜੀ ਨਕਲੀ ਸ਼ਰਾਬ ਕੱਢੀ ਗਈ ਆ, ਇਹਦੇ ਪਿੱਛੇ ਤੁਸੀਂ ਕੀ ਜਾਣਦੇ, ਕੀ ਰਾਜਨੀਤੀ ਹੈ, ਕੀ ਇਹਦਾ ਏਜੰਡਾ ਹੈ? ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ 100 ਤੋਂ ਉੱਪਰ ਜਿਹੜੇ ਲੋਕ ਮਰੇ ਨੇ ਜ਼ਹਿਰੀਲੀ ਸ਼ਰਾਬ ਪੀਣ ਨਾਲ, ਔਰ ਦਰਜਣਾ ਹੀ ਜੋ ਲੋਕ ਨੇ ਜਿਹੜੇ ਨੇ ਜਿਨ੍ਹਾਂ ਦੀ ਨਿਗਾਹ ਚਲੇ ਗਈ, ਮੈਂ ਉਹਨਾਂ ਨਾਲ ਅਫਸੋਸ ਪ੍ਰਗਟ ਕਰਦਾ। ਔਰ ਜੋ ਗੱਲ ਤੁਸੀਂ ਕਹੀ ਹੈ ਕਿ ਨਸ਼ਿਆਂ ਦਾ ਦਰਿਆ ਜਿਹੜਾ ਛੇਵਾਂ ਦਰਿਆ ਵਗ ਰਿਹਾ, ਇਹ ਬਿਨਾਂ ਸਰਕਾਰੀ ਸਰਪ੍ਰਸਤੀ ਤੋਂ ਬਿਨਾਂ ਇਹ ਹੋ ਨਹੀਂ ਸਕਦਾ। ਔਰ ਜੇ ਕੈਪਟਨ ਸਾਹਿਬ ਚਾਹੁੰਦੇ, ਉਹਨਾਂ ਨੇ ਕਿਉਂਕਿ ਗੁਰੂ ਦੀ ਸਹੁੰ ਖਾਧੀ, ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਕਿਹਾ ਸੀ ਕਿ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ਾ ਬਿਲਕੁਲ ਬੰਦ ਕਰ ਦੂੰਗਾ। ਔਰ ਨਸ਼ਾ ਬੰਦ ਤਾਂ ਕੀ ਹੋਣਾ ਸੀ, ਮੈਨੂੰ ਲੱਗਦਾ ਸਭ ਤੋਂ ਅੱਜ ਤੱਕ ਦਾ ਸਭ ਤੋਂ ਵੱਡਾ ਦੁਖਾਂਤ ਹੋਇਆ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਅਨੇਕਾਂ ਹੀ ਪਰਿਵਾਰ ਉੱਜੜ ਗਏ। ਕਿਉਂਕਿ ਇੱਕ ਬੰਦਾ ਜੋ ਘਰ ਦਾ ਮੇਨ ਆਦਮੀ ਮਰਦਾ, ਤਾਂ ਉਹ ਇਕੱਲੇ ਦੀ ਮੌਤ ਨਹੀਂ ਹੁੰਦੀ, ਉਹਨਾਂ ਦੇ ਪਰਿਵਾਰ ਜਿਹੜੇ ਆ ਨਾ ਉੱਜੜ ਜਾਂਦੇ ਆ, ਉਹਨਾਂ ਨੂੰ ਕੋਈ ਸਹਾਰਾ ਦੇਣ ਵਾਲਾ ਨਹੀਂ ਹੁੰਦਾ। ਸੋ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਪੰਜਾਬ ਦੇ ਕੈਪਟਨ ਜਿਹੜੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਘਰ ਗਏ, ਉਹਨਾਂ ਨੂੰ ਇੱਕ ਦਿਲਾਸਾ ਦਿੱਤਾ, ਉਹਨਾਂ ਨੂੰ 5-5 ਲੱਖ 'ਤੇ ਇੱਕ ਨੌਕਰੀ ਦੇਣ ਦਾ ਜੋ ਆਸ਼ਵਾਸਨ, ਕੀ ਲੱਗਦਾ ਕਿ ਇਹ ਪਰਿਵਾਰਾਂ ਨੂੰ ਜੋ ਐਡਾ ਘਾਟਾ ਪਿਆ ਕਿ ਇੱਕ ਇਨਸਾਨ ਦੀ ਮੌਤ 5 ਲੱਖ ਹੈ, ਇਹ ਉਹਨਾਂ ਵੱਲੋਂ ਜਿਹੜਾ ਉਪਰਾਲਾ ਉਹ ਜਾਇਜ਼ ਹੈ? ਦੇਖੋ, ਜੇਕਰ ਅਸੀਂ ਇਹ ਕਹੀਏ ਕਿ ਲੋਕਾਂ ਨੂੰ ਨਸ਼ਿਆਂ ਨਾਲ ਮਾਰ ਦਈਏ, ਕਿਸੇ ਨੂੰ ਗੋਲੀ ਮਾਰ ਕੇ ਕਹਿੰਦੀ ਤੂੰ 5 ਲੱਖ ਰੁਪਈਆ ਲੈ ਲਾ, ਇਹ ਮਰਡਰ ਹੋਇਆ ਉਹਨਾਂ ਦਾ। ਔਰ 5 ਲੱਖ ਰੁਪਈਆ, ਮੈਨੂੰ ਲੱਗਦਾ ਕਿ 5 ਲੱਖ ਨਾਲ ਤਾਂ 2 ਸਾਲ ਨਹੀਂ ਲੰਘਣੇ ਉਹਨਾਂ ਦੇ, ਉਹਨਾਂ ਪਰਿਵਾਰਾਂ ਦੇ। ਔਰ ਨੌਕਰੀ ਜਿਹੜੀ ਗੱਲ, ਜਾਂ ਤਾਂ ਉਹਨਾਂ ਨੂੰ ਜੇ ਲੈਟਰ ਦੇ ਆਉਂਦੇ, ਅਪੁਆਇੰਟਮੈਂਟ ਲੈਟਰ ਫੜਾ ਜਾਂਦੇ ਉਹਨਾਂ ਦੇ ਘਰਾਂ 'ਚ, 5-5 ਲੱਖ ਦੇ ਉਹਨਾਂ ਨੂੰ ਡਰਾਫਟ ਦੇ ਦਿੰਦੇ ਬਣਾ ਕੇ। ਕੈਪਟਨ ਸਾਹਿਬ ਨੇ ਸਿਰਫ, ਕਿਉਂਕਿ ਕੈਪਟਨ ਸਾਹਿਬ ਇੱਕ ਐਸੇ CM ਆ, ਕਿਉਂਕਿ ਹੈ ਉਹ ਸਭ ਤੋਂ ਬਹੁਤ ਵੱਡੇ ਵੀ ਉਮਰ 'ਚ ਵੀ, ਪਰ ਇਹ ਗੱਲ ਕਹਿਣ ਸਾਨੂੰ ਗਰੇਜ਼ ਨਹੀਂ ਕਿ ਜਿੰਨਾ ਝੂਠ ਇਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬੋਲਦੇ ਆ, ਮੈਨੂੰ ਲੱਗਦਾ ਹੋਰ ਕੋਈ CM ਬੋਲਦਾ ਨਹੀਂ ਹੋਣਾ। ਇਹ ਜਿਹੜਾ ਉਹਨਾਂ ਨੂੰ ਨੌਕਰੀ ਦੇ, ਉਹਨਾਂ ਨੂੰ ਲੈਟਰ ਦੇਣ, ਉਹਨਾਂ ਨੂੰ ਅਪੁਆਇੰਟ ਕਰਨ, ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਉਹਨੇ ਕੁਛ ਕੀਤਾ। ਔਰ 5-5 ਲੱਖ ਵੀ ਸਿਰਫ ਬਹਾਨਾ ਹੀ ਆ, ਦੇਣਾ ਦੇਣਾ ਕਿਸੇ ਨੇ। ਉਸ ਦਿਨ ਜਦੋਂ ਇਹ ਕਾਂਡ ਵਰਤਿਆ, ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਕੁਝ ਪੁਲਿਸ ਮੁਲਾਜ਼ਮਾਂ ਨੂੰ, ਕੁਝ ETO ਨੂੰ ਸਸਪੈਂਡ ਕੀਤਾ, ਕੀ ਇਹ ਜਿਹੜਾ ਸਸਪੈਂਡ ਕਰਨਾ ਜਾਂ ਉਹਨਾਂ ਨੂੰ ਮੁਲਤਲ ਕਰਨਾ, ਕੀ ਰਾਜਨੀਤਿਕ ਡਰਾਮਾ ਨਹੀਂ ਲੱਗਦਾ ਡਾਕਟਰ ਸਾਹਿਬ? ਦੇਖੋ, ਸ਼ਾਇਦ ਤੁਹਾਨੂੰ ਯਾਦ ਹੋਵੇ ਰਤੂ ਸਾਹਿਬ, ਅੰਮ੍ਰਿਤਸਰ ਦੇ ਵਿੱਚ ਰੇਲ ਹਾਦਸਾ ਹੋਇਆ, ਅਸੀਂ ਇਸ ਗੱਲ 'ਤੇ ਇਹਨਾਂ ਦੇ ਕੈਪਟਨ ਸਾਹਿਬ ਦੀ ਗੱਲ 'ਤੇ ਯਕੀਨ ਨਹੀਂ ਕਰਦੇ ਕਿ ਉੱਥੇ ਜੋ ਵੀ ਨਹੀਂ ਕੀਤਾ, ਇੱਕ ਇਨਕੁਆਇਰੀ ਕਰਾਈ, ਉਹ ਇਨਕੁਆਇਰੀ ਦੇ ਵਿੱਚ ਸਭ ਨੂੰ ਬਰੀ ਕਰਤਾ, ਕਿਸੇ ਨੂੰ ਕੁਛ ਮਿਲਿਆ ਨਹੀਂ। ਤੁਹਾਡੇ ਸਾਹਮਣੇ ਇੱਕ ਅੰਮ੍ਰਿਤਸਰ ਜਿਹੜੇ ਲੋਕ ਰੇਲ ਹਾਦਸੇ 'ਚ ਮਰੇ ਆ, ਉਹਨਾਂ ਨੂੰ ਕਿਸੇ ਨੂੰ ਕੁਛ ਮਿਲਿਆ? ਐਲਾਨ ਤਾਂ ਉੱਥੇ ਬਹੁਤ ਵੱਡੇ ਵੱਡੇ ਕੀਤੇ ਸੀ, ਨਹੀਂ ਦਿੱਤਾ ਕੁਛ ਨਹੀਂ। ਇਸੇ ਤਰ੍ਹਾਂ ਕਹਿੰਦਾ, ਮਤਲਬ ਇੱਥੇ ਇਹ ਹੋਇਆ, ਇਹਨਾਂ ਨੇ ਸਿੱਟ ਬਿਠਾਈ ਆ, ਔਰ ਇਹਨਾਂ ਨੇ ਇੱਥੇ ਵੀ ਉਹਨਾਂ ਸਾਰਿਆਂ ਨੂੰ ਜਿਹੜੇ ਦੋਸ਼ੀ, ਉਹਨਾਂ ਨੂੰ ਬੇਕਸੂਰ ਕਸਾਬ ਸਸਪੈਂਸ਼ਨ, ਕੋਈ ਸਜ਼ਾ ਨਹੀਂ। ਇਹ ਜਿਹੜੇ ਲੋਕ ਇਹ 'ਚ ਇਨਵੋਲਵ ਨੇ, ਕਿਉਂਕਿ ਉੱਥੇ ਦੇ ਲੋਕ, ਅਸੀਂ ਮੈਂ ਨਹੀਂ ਕਹਿ ਰਿਹਾ, ਉੱਥੇ ਦੇ ਲੋਕ ਕਹਿ ਰਹੇ ਆ ਕਿ ਇਹਦੇ ਵਿੱਚ ਉੱਥੇ ਦਾ ਲੋਕਲ MLA, ਉਹਦੇ ਵਿੱਚ ਸਿੱਕੀ ਸਾਹਿਬ, ਇੱਧਰ ਸੁਖਵਿੰਦਰ ਸਿੰਘ ਡੈਨੀ, ਉਹਨਾਂ ਦੇ ਨਾਂ ਲੈ ਰਹੇ ਆ। ਜਦੋਂ ਜਿਹੜੇ ਮਰਨ ਵਾਲੇ ਲੋਕ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਰੋਜ਼ ਇਹਨਾਂ ਗੱਲਾਂ ਨੂੰ ਦੇਖਦੇ ਆ, ਕਿਉਂਕਿ ਸ਼ਰਾਬ ਇੱਕ ਦਿਨ ਨਹੀਂ ਵਿਕੀ, ਉੱਥੇ ਰੋਜ਼ ਵਿਕਦੀ ਆ, ਉਹ ਰੋਜ਼ ਪੁਲਿਸ ਨੂੰ ਵੀ ਸੁਨੇਹਾ ਦਿੰਦੇ ਆ, ਪੁਲਿਸ ਨੂੰ ਵੀ ਜਾ ਕਹਿੰਦੇ ਆ, ਉਹ ਜਿਹੜੇ ਲੋਕ ਇਨਵੋਲਵ ਨੇ, ਬੇਸ਼ੱਕ ਉਹ MLA ਹੋਣ, ਬੇਸ਼ੱਕ ਉਹ ਜਿਹੜੇ ਉੱਥੇ ਦੇ ਅਫਸਰ ਹੋਣ, ਉਹਨਾਂ 'ਤੇ ਸਖਤ ਕਾਰਵਾਈ ਕਰਕੇ ਉਹਨਾਂ 'ਤੇ ਐਕਸ਼ਨ ਹੋਣਾ ਚਾਹੀਦਾ। ਇੱਥੇ ਹੀ ਨਾਲ ਡਾਕਟਰ ਸਾਹਿਬ, ਮੈਂ ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਇਸ ਨੂੰ ਲੈ ਕੇ, ਜੋ ਸ਼ਰਾਬ ਦੇ ਮੁੱਦੇ ਨੂੰ ਲੈ ਕੇ ਕਾਂਗਰਸ ਦੇ ਵਿੱਚ ਵੀ ਕਾਟੋਕਲੇਖ ਚੱਲਿਆ, ਜਿਹਦੇ ਸ਼ਮਸ਼ੇਰ ਸਿੰਘ ਦੁੱਲੋਂ, ਬਾਜਵਾ ਸਾਹਿਬ, ਇੱਥੋਂ ਤੱਕ ਕਿ ਬੰਗਾ ਹਲਕਾ ਤੋਂ ਜਿਹੜੇ ਸਾਬਕਾ ਵਿਧਾਇਕ 2 ਵਾਰ ਕਾਂਗਰਸ 'ਤੇ ਰਹਿ ਚੁੱਕੇ ਆ, ਤਰਲੋਚਨ ਸਿੰਘ, ਉਹਨਾਂ ਨੇ ਵੀ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਕੈਪਟਨ ਸਾਹਿਬ ਨੂੰ ਇਸ ਮੁੱਦੇ ਨੂੰ ਲੈ ਕੇ ਅਸਤੀਫਾ ਦੇ ਦੇਣਾ ਚਾਹੀਦਾ। ਤੁਸੀਂ ਬਤੌਰ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਵੱਲੋਂ ਉਹਨਾਂ ਦੀ ਨੁਮਾਇੰਦਗੀ ਕਰਦੇ ਹੋ, ਅਤੇ ਕੀ ਲੱਗਦਾ ਕਿ ਵਾਕਿਆ ਉਹਨਾਂ ਨੂੰ ਇਹ ਜਿਹੜਾ ਨੈਤਿਕਤਾ ਦੇ ਤੌਰ 'ਤੇ ਅਸਤੀਫਾ ਦੇ ਦੇਣਾ ਚਾਹੀਦਾ? ਦੇਖੋ ਰਤੂ ਸਾਹਿਬ, ਗੱਲ ਇਹ ਆ ਵੀ 100 ਤੋਂ ਉੱਪਰ ਮੌਤ ਹੋਈ ਆ, ਕਿਉਂਕਿ ਡਿਪਾਰਟਮੈਂਟ ਜਿਹੜਾ ਉਹਨਾਂ ਕੋਲ, ਹੋਮ ਡਿਪਾਰਟਮੈਂਟ ਵੀ ਉਹਨਾਂ ਕੋਲ ਹੀ ਆ, ਔਰ ਐਕਸਾਈਜ਼ ਡਿਪਾਰਟਮੈਂਟ ਵੀ ਉਹਨਾਂ ਕੋਲ ਹੀ ਆ, ਔਰ ਜਿਹੜੀ ਦੋਨੋਂ ਡਿਪਾਰਟਮੈਂਟ ਉਹਨਾਂ ਕੋਲ ਆ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਫਿਰ, ਕਿ ਉਹਨਾਂ ਨੂੰ ਰਿਸਪੋਂਸੀਬਿਲਟੀ ਇਹਦੀ ਲੈਣੀ ਚਾਹੀਦੀ ਆ, ਔਰ ਜੇਕਰ ਰਿਸਪੋਂਸੀਬਿਲਟੀ ਕੋਈ ਮਾੜੀ ਮੋਟੀ ਉਹ ਰੱਖਦੇ ਆਪਣੇ ਆਪ 'ਚ, ਤਾਂ ਉਹਨਾਂ ਨੂੰ ਰਿਜ਼ਾਈਨ ਜ਼ਰੂਰ ਕਰਨਾ ਚਾਹੀਦਾ।
ਇਹ ਮੈਂ ਵੀ ਲੋਕਾਂ ਨੂੰ ਵੀ ਅਸੀਂ ਮੈਂ ਅਪੀਲ ਕਰਦਾ ਆਪਣੇ ਵੱਲੋਂ ਵੀ ਅਪੀਲ ਕਰਦਾ ਕਿ ਜਿਹੜੇ ਲੀਡਰ ਬੇਸ਼ੱਕ ਮੈਂ ਹੋਵਾਂ ਕੋਈ ਵੀ ਆ ਔਰ ਜਿਹੜੇ ਲੋਕ ਇਹ ਮਾੜੇ ਕੰਮ ਕਰਦੇ ਆ ਨਾ ਤੁਸੀਂ ਉਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਿਓ ਮੁਹੱਲਿਆਂ 'ਚ ਵੜਨ ਨਾ ਦਿਓ ਉਹਨਾਂ ਦਾ ਬਾਈਕਾਟ ਕਰੋ ਵੋਟਾਂ ਦਾ ਕੀ ਉਹਨਾਂ ਨੂੰ ਪਿੰਡ 'ਚ ਨਾ ਵੜਨ ਦਿਓ ਵੋਟ ਤਾਂ ਕੀ ਪਾਣੀ ਕਿਉਂਕਿ ਜਿੰਨਾ ਚਿਰ ਲੋਕ ਆਪਣੇ ਲੀਡਰ ਨੂੰ ਆਪਣੇ ਨੇਤਾ ਨੂੰ ਜਵਾਬਦੇਹ ਨਹੀਂ ਬਣਾਉਣਗੇ ਤਾਂ ਇਸ ਤਰ੍ਹਾਂ ਦੀ ਖਿਲਵਾੜ ਹੋ ਹੀ ਜਾਣੀ ਆ ਇਹ ਕੋਈ ਲਾਸਟ ਚਾਂਸ ਨਹੀਂ ਸਾਨੂੰ ਲੋਕਾਂ 'ਚ ਵੀ ਇੱਕ ਅਵੇਅਰਨੈਸ ਲੈਣੀ ਚਾਹੀਦੀ ਹੈ ਕਿ ਵੋਟ ਪਾਉਣ ਤੋਂ ਪਹਿਲਾਂ ਇਹ ਪਰਖੋ ਜ਼ਰੂਰ ਕਿ ਜਿਹਨੂੰ ਮੈਂ ਵੋਟ ਪਾਉਣ ਜਾ ਰਿਹਾ ਕਿ ਕੱਲ੍ਹ ਕਿਤੇ ਇਹੀ ਕਿਤੇ ਉਹ ਨਸ਼ਿਆਂ ਦੇ ਧੰਦੇ 'ਚ ਤਾਂ ਨਹੀਂ ਪੈ ਕੇ ਸਾਡੇ ਨੌਜਵਾਨਾਂ ਨੂੰ ਸਾਡੇ ਪਰਿਵਾਰ ਨੂੰ ਖਤਮ ਤਾਂ ਨਹੀਂ ਕਰੇਗਾ ਇਹ ਜ਼ਰੂਰ ਦੇਖਣਾ ਚਾਹੀਦਾ ਲੋਕਾਂ ਨੂੰ। ਜਿਵੇਂ ਇਸੇ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਜਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਨੇ ਇੱਕ ਬਹੁਤ ਵੱਡੇ ਜਿਹੜੇ ਉਹਨਾਂ ਖਿਲਾਫ਼ ਧਰਨੇ ਜਾਂ ਮੁਜ਼ਾਹਰੇ ਕੀਤੇ ਨੇ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੀ ਰਣਨੀਤੀ ਹੋਏਗੀ ਕਿ ਇਹਦੇ ਖਿਲਾਫ਼ ਹੋਰ ਕੋਈ ਮੁੱਦਾ ਚੁੱਕਿਆ ਜਾਏ? ਦੇਖੋ ਸ਼੍ਰੋਮਣੀ ਅਕਾਲੀ ਦਲ ਕੋਈ ਰਾਜ ਕਰਨ ਵਾਲੀ ਪਾਰਟੀ ਨਹੀਂ ਬਣੀ ਸੀ। ਇਹ ਪਾਰਟੀ ਨੇ ਸਦਾ ਹੀ ਲੋਕਾਂ 'ਤੇ ਜਿਹੜਾ ਜ਼ੁਲਮ ਹੁੰਦਾ ਸੀ ਲੋਕਾਂ ਨਾਲ ਬੇਇਨਸਾਫੀ ਹੁੰਦੀ ਸੀ ਉਹਨਾਂ ਨੂੰ ਜਸਟਿਸ ਨਹੀਂ ਮਿਲਦਾ ਸੀ ਉਹਦੇ ਖਿਲਾਫ਼ ਆਵਾਜ਼ ਬੁਲੰਦ ਕਰਨ ਵਾਲੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਸੋ ਮੈਂ ਸਮਝਦਾ ਕਿ ਜੇ ਇਸ ਤਰ੍ਹਾਂ ਦੇ ਸਰਕਾਰਾਂ ਧੱਕੇ ਕਰਨਗੀਆਂ ਸਾਡੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਨਗੀਆਂ ਉਹਨਾਂ ਦੇ ਹੱਕ ਮਾਰਨਗੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਕਦੀ ਵੀ ਅੰਦਰ ਵੜ ਕੇ ਨਹੀਂ ਬੈਠੇਗਾ ਉਹ ਦਿਨ ਰਾਤ ਇਸ ਤਰ੍ਹਾਂ ਦੇ ਲੋਕਾਂ ਦੇ ਖਿਲਾਫ਼ ਲੜਾਈ ਲੜੇਗਾ। 2017 ਦੀ ਇਲੈਕਸ਼ਨ ਤੋਂ ਬਾਅਦ ਹੁਣ 2022 ਦੀ ਇਲੈਕਸ਼ਨ ਵੀ ਮਤਲਬ ਟਾਈਮ ਸਾਲ ਡੇਢ ਸਾਲ ਦੀ ਗੱਲ ਹੈ ਕੀ ਹੁਣ ਪਾਰਟੀ ਲੈਵਲ 'ਤੇ ਗੱਲ ਕਰੀਏ ਤਾਂ ਕਿਵੇਂ ਕਿੰਨੀ ਦਿਨ ਤਿਆਰੀ ਹੁਣ ਸ਼ੁਰੂ ਕਰ ਦਿੱਤੀ ਗਈ ਹੈ? ਦੇਖੋ ਅਸੀਂ ਤਾਂ ਸਦਾ ਹੀ ਤਿਆਰ ਹਾਂ ਸਾਡੇ ਵੱਲੋਂ ਤਾਂ ਕੱਲ੍ਹ ਇਲੈਕਸ਼ਨ ਹੋ ਜਾਏ ਅਸੀਂ ਕੱਲ੍ਹ ਵੀ ਇਲੈਕਸ਼ਨ ਲੜਨ ਨੂੰ ਤਿਆਰ ਹਾਂ। ਦੇਖੋ ਇਹ ਲੋਕਾਂ ਨੇ ਡਿਸਾਈਡ ਕਰਨਾ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਕੀ ਉਸ ਵੇਲੇ ਕੋਈ ਡਿਵੈਲਪਮੈਂਟ ਹੋਈ ਜਾਂ ਨਹੀਂ ਹੋਈ ਕੀ ਜਿਹੜੇ ਕੈਪਟਨ ਸਾਹਿਬ ਨੇ ਝੂਠੇ ਵਾਅਦੇ ਕੀਤੇ ਵੀ ਗਰੀਬਾਂ ਨੂੰ ਘਰ ਘਰ ਨੌਕਰੀ ਗਰੀਬਾਂ ਨੂੰ ਕੋਈ ਹਰ ਪਰਿਵਾਰ ਨੂੰ ਇੱਕ ਇੱਕ ਨੌਕਰੀ ਦੇਊਂਗਾ ਕੀ ਉਹ ਨੌਕਰੀ ਮਿਲ ਗਈ ਕੀ ਕਿਸਾਨਾਂ ਦੇ ਕਰਜ਼ੇ ਮਾਫ਼ ਹੋ ਗਏ ਕੀ ਮਜ਼ਦੂਰਾਂ ਨੂੰ ਜਿਨ੍ਹਾਂ ਦਾ 50,000 ਤੱਕ ਦਾ ਕਰਜ਼ਾ ਮਾਫ਼ ਕਰਨਾ ਜੀ ਉਹਨਾਂ ਨੂੰ ਮਾਫ਼ ਹੋ ਗਿਆ ਕੀ ਜਿਹੜੇ 5-5 ਮਰਲੇ ਜਿਹੜੇ ਜਿਨ੍ਹਾਂ ਕੋਲ ਰਹਿਣ ਲਈ ਜ਼ਮੀਨ ਨਹੀਂ ਜਿਨ੍ਹਾਂ ਕੋਲ ਰਹਿਣ ਲਈ ਇੱਕ ਮਰਲਾ ਵੀ ਨਹੀਂ ਇਹਨਾਂ ਨੇ ਵਾਅਦਾ ਕੀਤਾ ਸੀ 5-5 ਮਰਲੇ ਅਸੀਂ ਹਰ ਪਰਿਵਾਰ ਨੂੰ ਉਸ ਪਰਿਵਾਰ ਨੂੰ ਦੇਵਾਂਗੇ ਜਦੋਂ ਕੋਈ ਜ਼ਮੀਨ ਨਹੀਂ ਮਕਾਨ ਬਣਾਉਣ ਲਈ ਕੀ ਉਹ ਦੇ ਤੇ ਕੀ ਕਹਿੰਦਾ ਮਤਲਬ 2500 ਰੁਪਈਆ ਜਿਹੜੀ ਬੇਰੁਜ਼ਗਾਰੀ ਪਤਾ ਦੇਣਾ ਸੀ ਨਾ ਲੋਕਾਂ ਨੂੰ ਨੌਕਰੀ ਦਿੱਤੀ ਘਰ ਘਰ ਨਾ 2500 ਰੁਪਈਆ ਦਿੱਤਾ ਔਰ ਜਿਹੜਾ 2000 ਰੁਪਇਆ ਕਿਹਾ ਸੀ ਪੈਨਸ਼ਨ ਉਹ ਮਿਲ ਗਈ। ਦੇਖੋ ਜਿਹੜੀਆਂ ਇਹ ਚੀਜ਼ਾਂ ਆ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀਆਂ ਸੀ ਔਰ ਕਦੀ ਵੀ ਕੋਈ ਬੰਦਾ ਕਹਿੰਦਾ ਬੇਸ਼ੱਕ ਉਹ ਆਟਾ ਦਾਲ ਸਕੀਮ ਹੋਵੇ ਬੇਸ਼ੱਕ ਉਹ ਸ਼ਗਨ ਸਕੀਮ ਹੋਵੇ ਸ਼ਗਨ ਸਕੀਮ ਬਾਦਲ ਸਾਹਿਬ ਹੀ ਲੈ ਕੇ ਆਏ ਆ ਬੇਸ਼ੱਕ ਉਹ ਪੈਨਸ਼ਨ ਹੋਵੇ ਜਾਂ 200 ਯੂਨਿਟ ਜਿਹੜੇ ਆ ਗਰੀਬ ਪਰਿਵਾਰਾਂ ਨੂੰ ਇਹਨਾਂ ਨੂੰ ਤਾਂ ਕੰਡੀਸ਼ਨ ਲਾਤੀ ਸੀ ਵੀ 1 ਕਿਲੋਵਾਟ ਤੋਂ ਬਾਅਦ ਜਿਹਦਾ ਲੋਡ ਹੋਏਗਾ ਉਹਨੂੰ ਇਸ ਸਕੀਮ 'ਚ ਨਹੀਂ ਲੈ ਕੇ ਆਉਣਾ। ਅੱਜ ਵੀ ਪਿੰਡਾਂ ਦੇ ਵਿੱਚ 1000 ਰੁਪਏ ਬਿੱਲਾਂ ਦੇ ਆ ਕਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਵੀ ਇੱਦਾਂ ਦੇ ਬਿੱਲ ਆਏ ਸੀ। ਦੇਖੋ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹ ਸੋਚ ਵਾ ਵੀ ਜਿਸ ਬੰਦੇ ਨੂੰ ਸਰਕਾਰ ਦੀ ਲੋੜ ਹੈ ਮਦਦ ਦੀ ਸਰਕਾਰੀ ਮਦਦ ਦੀ ਲੋੜ ਹੈ ਤਾਂ ਸਰਕਾਰ ਨੂੰ ਉਹਦੇ ਨਾਲ ਖੜਨਾ ਚਾਹੀਦਾ ਔਰ ਉਹਦੇ ਲਈ ਅਸੀਂ ਤਿਆਰ ਹਾਂ ਔਰ ਸਮਾਂ ਸਾਲਕਦਾ ਹੀ ਰਹਿ ਗਿਆ ਔਰ ਅਸੀਂ ਲੋਕਾਂ ਨਾਲ ਇਹ ਵਾਅਦਾ ਕਰਦੇ ਹਾਂ ਕਿਉਂਕਿ ਲੋਕ ਮੈਂ ਜੇ ਆਪਣੀ ਗੱਲ ਕਰਾਂ ਜੇ ਲੋਕ ਸਭ ਨੂੰ ਪਤਾ ਕਿ ਮੈਂ ਕਿੰਨਾ ਝੂਠ ਬੋਲਾਂ ਕਿੰਨਾ ਸੱਚ ਬੋਲਦਾ ਕਿਉਂਕਿ ਪਿੱਛੇ ਵੀ ਜਦੋਂ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ ਬੰਗਾ ਹਲਕੇ ਦੇ ਵਿੱਚ ਜਿੰਨਾ ਵਿਕਾਸ ਕਰਾਇਆ ਇਹਨਾਂ ਕੋਈ ਸਮਾਂ ਆ ਇਹ ਉਹਦੇ ਬਰਾਬਰ ਹੀ ਲੈ ਕੇ ਆਉਣ ਇਹ ਕਹਿੰਦਾ ਮਤਲਬ ਤਾਂ ਲੋਕਾਂ ਨੂੰ ਪਤਾ ਲੱਗੇਗਾ। ਸੋ ਅਸੀਂ ਤਿਆਰ ਹਾਂ ਔਰ ਲੋਕਾਂ ਨਾਲ ਜੋ ਧੱਕੇਸ਼ਾਹੀ ਹੋ ਰਹੀ ਆ ਉਹ ਅਸੀਂ ਆਪਣੇ ਟਾਈਮ 'ਤੇ ਹੋਣ ਨਹੀਂ ਦਿਆਂਗੇ।